सवालां दा जवाब तू किसे शायर दी किताब तू। हाँ जी, सत श्री अकाल जी। स्वागत है साडे यूट्यूब चैनल टैक्नीकल बार्थ ते। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਜਿਹੜੀ ਹੁਣੇ ਤੁਸੀਂ ਅਖਿਲ ਦੀ ਦੇਖੀ ਹੈ ਵੀਡੀਓ ਸੌਂਗ ਇਦਾਂ ਲਿਰਿਕਲ ਵੀਡੀਓ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਕਾਇਨਮਾਸਟਰ ਦੇ ਨਾਲ ਤੁਹਾਨੂੰ ਦੱਸਾਂਗਾ ਇਨਕ ਵਾਲੀ ਵੀਡੀਓ ਜਿਹੜੀ ਤਿਆਰ ਕਰਨੀ ਕਾਇਨਮਾਸਟਰ ਦੇ ਨਾਲ ਦੱਸਾਂਗਾ। ਠੀਕ ਹੈ, ਸਭ ਤੋਂ ਪਹਿਲਾਂ ਤੁਸੀਂ ਕਾਇਨਮਾਸਟਰ ਓਪਨ ਕਰ ਦੇਣਾ, ਉਸ ਤੋਂ ਬਾਅਦ ਕ੍ਰੀਏਟ ਤੇ ਕਰ ਦੇਣਾ, ਉਸ ਤੋਂ ਬਾਅਦ ਆਪਣੀ ਲੇਅਰ ਲੈ ਲੈਣੀ ਜਿਹੜੀ ਸਾਈਜ਼ ਤੁਸੀਂ ਵੀਡੀਓ ਤਿਆਰ ਕਰਨਾ। ਇੱਥੇ ਇੱਕ ਬੈਕਗਰਾਉਂਡ ਲੈ ਲਾਂਗੇ। ਠੀਕ ਹੈ ਜੀ, ਰੈੱਡ ਕਲਰ ਦਾ ਬੈਕਗਰਾਉਂਡ ਲਵਾਂਗੇ। ਪਹਿਲਾਂ ਇੱਦਾਂ ਕਲਰ ਯੂਜ਼ ਕਰ ਲੈਣਾ, ਉਸ ਤੋਂ ਬਾਅਦ ਇੱਥੇ ਤੁਸੀਂ ਕਲਰ ਇਸ ਦਾ ਰੈੱਡ ਕਰ ਦੇਣਾ। ਜਿੰਨੇ ਟਾਈਮ ਦੀ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ ਉਨਾ ਸਾਈਜ਼ ਕਰ ਲੈਣਾ ਇਸ ਦਾ। ਉਸ ਤੋਂ ਬਾਅਦ ਤੁਸੀਂ ਕਰਨਾ ਇੱਧਰ ਲੇਅਰ 'ਤੇ ਕਰਨਾ, ਲੇਅਰ ਤੋਂ ਬਾਅਦ ਮੀਡੀਆ 'ਤੇ ਕਰਨਾ। ਮੀਡੀਆ 'ਤੇ ਕਰਨ ਤੋਂ ਬਾਅਦ ਤੁਸੀਂ ਅਕਲ ਦੀ ਫੋਟੋ ਲੈ ਲੈਣੀ। ਠੀਕ ਹੈ ਜੀ, ਉਸ ਤੋਂ ਬਾਅਦ ਇੱਥੇ ਇੱਕ ਫੋਟੋ ਆਪਾਂ ਹੋਰ ਯੂਜ਼ ਕਰ ਲਾਂਗੇ। ਠੀਕ ਹੈ ਜੀ, ਇੱਥੇ ਮੈਂ 2 ਫੋਟੋਆਂ ਯੂਜ਼ ਕਰ ਲਈਆਂ। ਇਹਨਾਂ ਨੂੰ ਤੁਸੀਂ ਇੱਦਾਂ ਆਪਣੇ ਹਿਸਾਬ ਦੇ ਨਾਲ ਪਹਿਲਾਂ ਇੱਥੇ ਸੈੱਟ ਕਰ ਲੈਣਾ, ਉਹ ਬਾਅਦ ਵੀ ਜਸਟ ਹੋਏਗਾ, ਕੋਈ ਚੱਕਰ ਨਹੀਂ ਗਾ। ਉਸ ਤੋਂ ਬਾਅਦ ਆਪਾਂ ਲੇਅਰ 'ਤੇ ਕਰਾਂਗੇ, ਮੀਡੀਆ 'ਤੇ ਕਰਾਂਗੇ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇੱਕ ਲਿੰਕ ਦਿੱਤਾ ਹੋਊਗਾ, ਉਹ ਤੁਸੀਂ ਵੀਡੀਓ ਐਕਸਪੋਰਟ ਕਰ ਲੈਣੀ। ਠੀਕ ਹੈ ਜੀ, ਉਹ ਵੀਡੀਓ ਇੱਦਾਂ ਹੋਵੇਗੀ। ਠੀਕ ਹੈ ਜੀ, ਗ੍ਰੀਨ ਸਕਰੀਨ ਚੱਲੇਗੀ। ਉਸ ਤੋਂ ਬਾਅਦ ਆਪਾਂ ਇਸ 'ਤੇ ਫਿਰ ਕਲਿੱਕ ਕਰਾਂਗੇ, ਇੱਧਰ ਕਰੋਮਾ ਕੀ ਆ ਰਹੀ, ਕਰੋਮਾ ਕੀ ਔਨ ਕਰ ਦਾਂਗੇ। ਠੀਕ ਹੈ, ਔਨ ਕਰਨ ਤੋਂ ਬਾਅਦ ਇੱਥੇ ਰੈੱਡ ਕਲਰ ਆ ਰਿਹਾ, ਇਸ 'ਤੇ ਆਪਾਂ ਸਿਲੈਕਟ ਕਰਾਂਗੇ, ਗ੍ਰੀਨ ਕਰ ਦਾਂਗੇ। ਠੀਕ ਹੈ, ਓਕੇ ਕਰ ਦਾਂਗੇ। ਉਸ ਤੋਂ ਬਾਅਦ ਇੱਦਾਂ ਤੁਹਾਡੀ ਇਸ ਵਿੱਚ ਫੋਟੋ ਸੈੱਟ ਹੋ ਜਾਏਗੀ। ਫੋਟੋ 'ਤੇ ਤੁਸੀਂ ਸਿਲੈਕਟ ਕਰਕੇ ਫਿਰ ਫੋਟੋ ਨੂੰ ਇੱਦਾਂ ਆਪਣੇ ਹਿਸਾਬ ਨਾਲ ਐਡਜਸਟ ਕਰ ਲੈਣਾ ਜਿੱਥੇ ਤੁਹਾਨੂੰ ਸਹੀ ਲੱਗਦੀ ਹੈ। ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਂਦਾ ਕਿ ਕਿੱਦਾਂ ਤੁਹਾਡੀ ਵੀਡੀਓ ਪਲੇ ਹੋਵੇਗੀ। ਇੱਦਾਂ ਜਿੱਥੋਂ ਤੁਹਾਡੇ ਇਨਕ ਵਾਲਾ ਇਫੈਕਟ ਖਤਮ ਹੋਵੇਗਾ, ਜਿਵੇਂ ਅੱਗੇ ਤੱਕ ਚੱਲਦਾ ਤੁਸੀਂ ਫੋਟੋ ਦੀ ਲੈਂਥ ਵਧਾ ਦੇਣੀ ਜਿੱਥੋਂ ਤੱਕ ਇਹ ਇਫੈਕਟ ਪਵੇਗਾ। ਠੀਕ ਹੈ ਜੀ, ਜਿਵੇਂ ਇੱਥੇ ਤੱਕ ਪੈਂਦਾ। ਉਸ ਤੋਂ ਬਾਅਦ ਕਰਾਂਗੇ। ਠੀਕ ਹੈ ਜੀ, ਫੋਟੋ ਜੇ ਤੁਹਾਨੂੰ ਐਡਜਸਟ ਕਰਨ ਦੀ ਲੋੜ ਪਵੇ ਤਾਂ ਇੱਦਾਂ ਤੁਸੀਂ ਵਿੱਚ ਜਿੱਥੇ ਮਰਜ਼ੀ ਐਡਜਸਟ ਕਰ ਲੈਣੀ। ਇਹ ਤੁਹਾਡਾ ਇੱਕ ਇਫੈਕਟ ਖਤਮ ਹੋ ਗਿਆ। ਉਸ ਤੋਂ ਬਾਅਦ ਇੱਥੇ ਹੋਰ ਵੀ ਅੱਗੇ ਇਫੈਕਟ ਆਉਂਦੇ ਆ। ਇਹ ਜੇ ਤੁਸੀਂ ਇਹੀ ਇਕੱਲਾ ਇਫੈਕਟ ਪਾਉਣਾ ਚਾਹੁੰਦੇ ਤਾਂ ਇੱਥੋਂ ਤੁਸੀਂ ਅਗਲੀ ਸਾਈਡ ਇਸ ਦੀ ਕੱਟ ਦੇਣੀ। ਠੀਕ ਹੈ ਜੀ, ਕੱਟਣ ਤੋਂ ਬਾਅਦ ਇਸ ਨੂੰ ਤੁਸੀਂ ਕਰ ਲੈਣਾ ਡੁਪਲੀਕੇਟ। ਠੀਕ ਹੈ, ਡੁਪਲੀਕੇਟ ਕਰਨ ਤੋਂ ਬਾਅਦ ਇਸ 'ਤੇ ਇੱਦਾਂ ਅੱਗੇ ਲਗਾ ਦੇਣਾ। ਅੱਗੇ ਲਗਾਉਣ ਤੋਂ ਬਾਅਦ ਇਹ ਜਿਹੜੀ ਫੋਟੋ ਦਾ ਸਾਈਜ਼ ਹੈ ਇਸ ਵੀਡੀਓ ਦੇ ਬਰਾਬਰ ਕਰ ਦੇਣਾ ਤੁਸੀਂ। ਠੀਕ ਹੈ ਜੀ, ਇੱਦਾਂ ਇਹ ਅਕਲ ਦੀ ਦੂਸਰੀ ਫੋਟੋ ਵੀ ਇਸ ਦੇ ਵਿੱਚ ਇੱਦਾਂ ਸੈੱਟ ਹੋ ਜਾਏਗੀ। ਉਸ ਤੋਂ ਬਾਅਦ ਤੁਹਾਡੀ ਵੀਡੀਓ ਇੱਦਾਂ ਦੀ ਪਲੇ ਹੋਵੇਗੀ ਤੁਹਾਨੂੰ। ਠੀਕ ਹੈ, ਇਹਨਾਂ ਕਰਨ ਤੋਂ ਬਾਅਦ ਤੁਸੀਂ ਇੰਨੀ ਵੀਡੀਓ ਨੂੰ ਕਰ ਲੈਣਾ ਐਕਸਪੋਰਟ। ਠੀਕ ਹੈ, ਐਕਸਪੋਰਟ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦਾ। ਉਸ ਤੋਂ ਬਾਅਦ ਫਿਰ ਤੁਸੀਂ ਕ੍ਰੀਏਟ ਨਿਊ 'ਤੇ ਕਰਕੇ ਤੁਸੀਂ ਇਸੇ ਨੂੰ ਫਿਰ ਇੱਦਾਂ ਸਿਲੈਕਟ ਕਰ ਲੈਣਾ। ਸਿਲੈਕਟ ਕਰਨ ਤੋਂ ਬਾਅਦ ਇੱਥੇ ਤੁਸੀਂ ਕਿਸੇ ਵੀ ਕਲਰ ਦਾ ਬੈਕਗਰਾਊਂਡ ਲੈ ਲੈਣਾ। ਠੀਕ ਹੈ ਜੀ, ਵੈਸੇ ਤੁਸੀਂ ਸਿੱਧੀ ਫੋਟੋ ਸਿਲੈਕਟ ਕਰ ਸਕਦੇ, ਪਰ ਉਸ 'ਤੇ ਉੱਪਰ ਆਪਾਂ ਇੱਕ ਇਫੈਕਟ ਲਗਾਵਾਂਗੇ, ਉਸ ਲਈ ਤੁਸੀਂ ਪਹਿਲਾਂ ਬੈਕਗਰਾਊਂਡ ਲੈ ਲੈਣਾ ਕਿਸੇ ਕਲਰ ਦਾ। ਉਸ ਤੋਂ ਬਾਅਦ ਲੇਅਰ 'ਤੇ ਕਰਾਂਗੇ, ਮੀਡੀਆ 'ਤੇ ਕਰਾਂਗੇ, ਇਮੇਜ 'ਤੇ ਕਰਕੇ ਆਪਾਂ ਕੋਈ ਫੋਟੋ ਲੈ ਲਾਂਗੇ। ਬੈਕਗਰਾਊਂਡ ਤੁਸੀਂ ਕੋਈ ਵੀ ਲੈ ਸਕਦੇ ਜੀ। ਠੀਕ ਹੈ ਜੀ, ਜਿਵੇਂ ਮੈਂ ਆਹ ਬੈਕਗਰਾਊਂਡ ਯੂਜ਼ ਕਰ ਲਾਂਗਾ। ਠੀਕ ਹੈ ਜੀ, ਇਸ ਨੂੰ ਆਪਾਂ ਇੱਥੇ ਤੱਕ ਰੱਖਾਂਗੇ। ਇੱਥੇ ਰੱਖਣ ਤੋਂ ਬਾਅਦ ਇੱਥੇ ਓਵਰਆਲ ਆ ਰਿਹਾ, ਓਵਰਆਲ 'ਤੇ ਕਰ ਫਲੋਟਿੰਗ ਵਾਲਾ ਇਫੈਕਟ ਆ ਰਿਹਾ, ਇਹ ਤੁਸੀਂ ਲਗਾ ਦੇਣਾ। ਠੀਕ ਹੈ ਜੀ, ਇਸ ਨਾਲ ਤੁਹਾਡੀ ਫੋਟੋ ਜਿਹੜੀ ਥੋੜ੍ਹੀ ਬਹੁਤ ਇੱਦਾਂ ਹਿੱਲਣੀ ਸਟਾਰਟ ਹੋ ਜਾਏਗੀ। ਠੀਕ ਹੈ ਜੀ, ਇੱਦਾਂ ਤੁਹਾਡੀ ਇੱਦਾਂ ਵੀਡੀਓ ਪਲੇ ਹੋਵੇਗੀ। ਇਹ ਤੁਸੀਂ ਇਫੈਕਟ ਲਾਉਣਾ ਚਾਹੁੰਦੇ ਲਾ ਸਕਦੇ, ਨਹੀਂ ਲਾਉਣਾ ਚਾਹੁੰਦੇ ਤਾਂ ਨਹੀਂ ਵੀ ਲਗਾ ਸਕਦੇ। ਉਸ ਤੋਂ ਬਾਅਦ ਆਪਾਂ ਜਿਹੜੀ ਵੀਡੀਓ ਹੁਣੇ ਐਕਸਪੋਰਟ ਕੀਤੀ ਹੋਈ ਉਹ ਵੀਡੀਓ ਲੈ ਲਾਂਗੇ। ਠੀਕ ਹੈ ਜੀ, ਆ ਜਿਵੇਂ ਮੈਂ ਵੀਡੀਓ ਐਕਸਪੋਰਟ ਕੀਤੀ, ਇਸ ਨੂੰ ਪੂਰੀ ਸਕਰੀਨ ਦੇ ਉੱਪਰ ਪਾਵਾਂਗੇ। ਉਸ ਤੋਂ ਬਾਅਦ ਇੱਧਰ ਕਰੋਮਾ ਕੀ ਆ ਰਹੀ, ਕਰੋਮਾ ਕੀ ਐਨੇਬਲ ਕਰ ਦਾਂਗੇ। ਠੀਕ ਹੈ, ਤੁਹਾਡੀ ਫੋਟੋ ਇੱਥੇ ਥੋੜ੍ਹੀ ਇੱਦਾਂ ਖ਼ਰਾਬ ਹੋ ਜਾਏਗੀ। ਉਸ ਤੋਂ ਬਾਅਦ ਇੱਥੇ ਤੁਸੀਂ ਐਡਜਸਟ ਕਰ ਲੈਣੀ ਫੋਟੋ ਨੂੰ। ਠੀਕ ਹੈ, ਜਿਵੇਂ ਆਪਾਂ ਇਸ ਨੂੰ ਥੋੜ੍ਹਾ ਇੱਦਾਂ ਘਟਾਵਾਂਗੇ ਤੁਹਾਡੀ ਫੋਟੋ ਕਲੀਅਰ ਹੋ ਜਾਏਗੀ। ਉਸ ਤੋਂ ਬਾਅਦ ਇਸ ਨੂੰ ਆਪਾਂ ਛੋਟਾ ਵੱਡਾ ਕਰਕੇ ਜਿਹੜੀ ਜਗ੍ਹਾ 'ਤੇ ਆਪਾਂ ਸੈੱਟ ਕਰਨਾ ਉੱਥੇ ਇੱਦਾਂ ਕਰਕੇ ਸੈੱਟ ਕਰ ਦੇਣਾ। ਠੀਕ ਹੈ, ਸੈੱਟ ਕਰਨ ਤੋਂ ਬਾਅਦ ਇੱਦਾਂ ਦਾ ਤੁਹਾਡਾ ਇਫੈਕਟ ਪਵੇਗਾ। ਉਸ ਤੋਂ ਬਾਅਦ ਜਿਵੇਂ ਇੱਥੋਂ ਦੂਸਰਾ ਇਫੈਕਟ ਸਟਾਰਟ ਹੋਵੇਗਾ, ਇੱਥੇ ਆਪਾਂ ਲਗਾ ਦਾਂਗੇ ਇੱਕ ਕੱਟ। ਠੀਕ ਹੈ ਜੀ, ਸਪਲਿਟ ਪਲੇਟ 'ਤੇ ਕਰਕੇ ਕੱਟ ਲਗਾ ਦਾਂਗੇ। ਉਸ ਤੋਂ ਬਾਅਦ ਇਸ ਨੂੰ ਆਪਾਂ ਇੱਧਰਲੀ ਸਾਈਡ 'ਤੇ ਰੱਖ ਦਾਂਗੇ। ਹੁਣ ਤੁਹਾਡੀ ਵੀਡੀਓ ਇੱਦਾਂ ਦੀ ਪਲੇ ਹੋਵੇਗੀ। ਇੱਕ ਇਫੈਕਟ ਇੱਧਰ ਆਵੇਗਾ, ਇੱਕ ਇਫੈਕਟ ਇੱਧਰ ਆਵੇਗਾ। ਉਸ ਤੋਂ ਬਾਅਦ ਲੀਕ ਲਾਈਟ ਵਾਲਾ ਇਫੈਕਟ ਕਿਵੇਂ ਪਾਉਣਾ, ਟੈਕਸਟ ਕਿਵੇਂ ਲਿਖਣੇ, ਉਹ ਵੀ ਤੁਹਾਨੂੰ ਮੈਂ ਦੱਸਦਾ। ਉਸ ਤੋਂ ਬਾਅਦ ਇੱਧਰ ਆਪਾਂ ਟੈਕਸਟ ਲਿਖਾਂਗੇ। ਠੀਕ ਹੈ ਜੀ, ਜਿਵੇਂ ਮੈਂ ਟੈਕਸਟ ਲਿਖ ਲਿਆ, ਤੁਸੀਂ ਕੋਈ ਵੀ ਟੈਕਸਟ ਆਪਣੇ ਹਿਸਾਬ ਦੇ ਨਾਲ ਲਿਖ ਸਕਦੇ ਜੇ। ਉਸ ਤੋਂ ਬਾਅਦ ਇੱਥੇ ਆਪਾਂ ਇਸ ਦਾ ਜਿਹੜਾ ਫੌਂਟ ਸਟਾਈਲ ਜਿਹੜਾ ਸਿਲੈਕਟ ਕਰ ਲਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਇੱਥੇ ਆਪਾਂ ਗਲੋ ਵਾਲਾ ਇਫੈਕਟ ਪਾ ਸਕਦੇ ਹਾਂ ਜਿਵੇਂ ਉਸ ਵੀਡੀਓ ਦੇ ਵਿੱਚ ਪਿਆ। ਠੀਕ ਹੈ ਜੀ, ਅਤੇ ਜਿਹੜੇ ਕਲਰ ਤੁਸੀਂ ਗਲੋ ਪਾਉਣਾ ਚਾਹੁੰਦੇ ਜੇ ਉਹ ਆਪਾਂ ਗਲੋ ਪਾ ਸਕਦੇ ਹਾਂ। ਠੀਕ ਹੈ ਜੀ, ਇੱਥੋਂ ਆਪਾਂ
ਇੱਥੋਂ ਆਪਾਂ ਇਸ ਦਾ ਗਲੋ ਵਧਾ ਘਟਾ ਸਕਦੇ ਹਾਂ। ਠੀਕ ਹੈ, ਇੱਦਾਂ ਕਰਕੇ ਤੁਸੀਂ ਇਹ ਗਲੋ ਵਾਲਾ ਇਫੈਕਟ ਵੀ ਪਾ ਸਕਦੇ ਜੀ। ਉਸ ਤੋਂ ਬਾਅਦ ਇਸ 'ਤੇ ਆਪਾਂ ਕਰਕੇ ਇਸ ਨੂੰ ਡੁਪਲੀਕੇਟ, ਠੀਕ ਹੈ, ਲਿਖਣ ਤੋਂ ਬਾਅਦ ਇਸ ਦਾ ਸਟਾਈਲ ਆਪਾਂ ਸਿੰਪਲ ਜਿਹਾ ਪਾ ਦਾਂਗੇ। ਠੀਕ ਹੈ ਜੀ, ਜਿਹੜਾ ਵੀ ਸਟਾਈਲ ਤੁਸੀਂ ਪਾਉਣਾ ਚਾਹੁੰਦੇ ਕਰਕੇ ਥੱਲੇ ਦੂਸਰਾ ਸਟਾਈਲ ਆਪਾਂ ਪਾ ਲਾਂਗੇ। ਇਹਨਾਂ ਦੇ ਆਪਾਂ ਫੇਡ ਵਾਲਾ ਐਨੀਮੇਸ਼ਨ ਦੇ ਦਾਂਗੇ। ਜਿਹੜੇ ਐਨੀਮੇਸ਼ਨ ਤੁਸੀਂ ਹੋਰ ਵੀ ਕੋਈ ਦੇਣਾ ਚਾਹੁੰਦੇ ਉਹ ਵੀ ਆਪਣਾ ਇੱਥੋਂ ਤੁਸੀਂ ਦੇ ਸਕਦੇ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਡੇ ਉਸ ਤੋਂ ਬਾਅਦ ਆਪਾਂ ਇੱਥੇ ਲੀਕ ਲਾਈਟ ਵਾਲਾ ਇਫੈਕਟ ਪਾਵਾਂਗੇ। ਉਸ ਲਈ ਤੁਸੀਂ ਲੇਅਰ 'ਤੇ ਜਾ ਕੇ ਵੀਡੀਓ 'ਤੇ ਜਾਣਾ। ਵੀਡੀਓ 'ਤੇ ਜਾਣ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਬਾਅਦ ਵਿੱਚ ਤੁਸੀਂ ਕਿੱਥੋਂ ਲੀਕ ਲਾਈਟ ਵਾਲਾ ਇਫੈਕਟ ਡਾਊਨਲੋਡ ਕਰਨਾ। ਮੈਂ ਡਾਊਨਲੋਡ ਕੀਤਾ ਵਾ, ਤੁਹਾਨੂੰ ਮੈਂ ਪਹਿਲਾਂ ਲੈ ਕੇ ਦਿਖਾ ਦਿੰਦਾ। ਠੀਕ ਹੈ ਜੀ, ਲੀਕ ਲਾਈਟ ਵਾਲਾ ਇੱਦਾਂ ਇਫੈਕਟ ਤੁਸੀਂ ਪੂਰੀ ਸਕਰੀਨ 'ਤੇ ਪਾਉਣਾ। ਉਸ ਤੋਂ ਬਾਅਦ ਇੱਧਰ ਥੱਲੇ ਬਲੈਂਡ ਦੀ ਆਪਸ਼ਨ ਆ ਰਹੀ ਹੈ, ਇਸ 'ਤੇ ਆਪਾਂ ਕਰਾਂਗੇ। ਉਸ ਤੋਂ ਬਾਅਦ ਇਹ ਸਕਰੀਨ 'ਤੇ ਕਰ ਦਾਂਗੇ। ਠੀਕ ਹੈ, ਸਕਰੀਨ 'ਤੇ ਕਰਨ ਤੋਂ ਬਾਅਦ ਉਸ ਤੋਂ ਬਾਅਦ ਇੱਦਾਂ ਦੀ ਵੀਡੀਓ ਪਲੇ ਡਾਊਨਲੋਡ ਕਰ ਲਈ। ਤੁਸੀਂ ਕਰਨਾ ਆਪਣਾ YouTube ਓਪਨ ਕਰਨਾ। YouTube ਓਪਨ ਕਰਨ ਤੋਂ ਬਾਅਦ ਇੱਥੇ ਤੁਸੀਂ ਸਰਚ ਕਰਨਾ ਲੀਕ ਲਾਈਟ। ਠੀਕ ਹੈ, ਲੀਕ ਲਾਈਟ ਇਫੈਕਟ ਲੈ ਕੇ ਸਰਚ ਕਰ ਦੇਣਾ। ਇੱਥੇ ਬਹੁਤ ਸਾਰੇ ਤੁਹਾਨੂੰ ਇਫੈਕਟ ਮਿਲ ਜਾਣਗੇ, ਇਹਨਾਂ ਦੇ ਵਿੱਚ ਤੁਸੀਂ ਡਾਊਨਲੋਡ ਕਰਕੇ ਉੱਪਰ ਲਗਾ ਸਕਦੇ ਜੀ। ਉਮੀਦ ਹੈ ਜੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਚੰਗੀ ਲੱਗੀ ਲਾਈਕ ਸ਼ੇਅਰ ਕਰਿਓ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।